welcome everybody to a very special episode of the Spilled Milk Podcast. We got an absolute fucking banger of a guest today. None other than the FEEM uncle. How you doing, uncle? Thank you, Randy. Thank you for having me. Okay, uncle, tell us a little bit about yourself, how everyone knows you, what makes you famous, and how you became such an iconic character. ਆ ਪਤਾ ਕੀ ਹੈ ਰੈਡੀ ਹੁਣ ਤੂੰ ਮੈਂ ਤੇਰੀਆਂ ਵੀਡੀਓ ਦੇਖੀਆਂ ਸੀ ਤੂੰ ਮੇਰੇ ਬਾਰੇ ਪਤਾ ਉੱਦਾਂ ਤੇ ਮਜ਼ਾਕ ਕਰਦਾ ਸੀ ਪਰ ਫਿਰ ਵੀ ਵਧੀਆ ਨਿਕਲਿਆ ਲੋਕਾਂ ਨੂੰ ਪਤਾ ਲੱਗਿਆ ਵੀ ਦਲੀਪ ਸਿੰਘ ਕੌਣ ਆ ਅੱਜ ਇਹਨਾਂ ਨੂੰ ਨਹੀਂ ਪਤਾ ਮੈਂ ਹੁਣ ਦੁਬਾਰਾ ਕਿੱਦਾਂ ਮੇਰਾ ਨਾਂ ਹੁਣ ਦਲੀਪ ਸਿੰਘ ਆ ਮੇਰੇ ਕੋਲ ਸਾਰਾ ਕੁਛ ਹੈਗਾ ਆ ਰੇਂਜ ਰੋਵਰ ਤੇ ਮੈਂ ਅੱਜ ਆਇਆ ਮੈਂ ਇੰਡੀਆ ਤੋਂ ਕੋਈ ਐਜੂਕੇਸ਼ਨ ਨਹੀਂ ਕੰਟਰੈਕਸ਼ਨ ਦਾ ਕੰਮ ਅਸੀਂ ਕਰਦੇ ਤਾਂ ਹੁਣ ਮੇਰੇ ਕੋਲ 10-15 ਪ੍ਰਾਪਰਟੀਆਂ ਮੈਂ ਇਕੱਠੀਆਂ ਕੀਤੀਆਂ ਆ All right, uncle, so now let's just get straight into it. The viewers are actually super interested in learning your origin story, how you kind of came to be, and how you became the success that you are today. I know it must not have been easy. ਹੁਣ ਪਤਾ ਕੀ ਹੈ ਰੈਡੀ ਹੁਣ ਜਦੋਂ ਅਸੀਂ ਕੈਨੇਡਾ ਹੋਇਆ ਅਸੀਂ ਆਏ ਹਾਂ ਤੇਰੇ ਡੈਡੀ ਵਾਂਗੂ ਵੀ ਦੂਜੇ ਅੰਕਲਾਂ ਵੀ ਸਾਡੇ ਕੋਲ $2 ਨਹੀਂ ਸੀ ਹੁੰਦੇ ਜੇਬ 'ਚ ਪਰ ਅਸੀਂ ਇੱਥੇ ਹਾਰਡ ਵਰਕ ਕੀਤੀ ਆ ਮਿਹਨਤ ਕੀਤੀ ਆ ਤਾਂ ਇੱਥੇ ਤੱਕ ਅਸੀਂ ਹੁਣ ਪਹੁੰਚ ਗਏ ਹਾਂ All right, no, so that's amazing. So, I mean, based on that, obviously you've become like a great success. I mean, it's almost a moment of inspiration, and people kind of look up to you. But what's the origin story? I know it's probably the same as a lot of other immigrants, but we want to know yours specifically. What's your origin story look? Early day ਦੇ ਵਿੱਚ ਤਾਂ ਬਹੁਤ ਮੁਸ਼ਕਿਲ ਸੀ it was very hard times but ਉਹ ਸਭ ਤੋਂ ਵਧੀਆ ਵੀ ਟਾਈਮ ਸੀ ਕਿਉਂਕਿ ਅਸੀਂ ਸਾਰੇ ਇੱਕ ਦੂਜੇ ਨਾਲ ਜੁੜੇ ਸੀ ਯਾਰੀ ਇੱਕ ਦੂਜੇ ਨਾਲ ਹੈਗੀ ਸੀ ਮਾਲੀਆਂ ਮੁਲੀਆਂ ਵੀ ਥੋੜ੍ਹੀਆਂ ਪੱਟੀਆਂ ਗਈਆਂ ਪਰ ਉਹ ਤਾਂ ਹੁਣ ਹਰੇਕ ਬੰਦਾ ਕਰਦਾ ਹੀ ਆ right I mean, that is a fairly similar backstory to a lot of people who came through the immigrant lifestyle. They kind of made their way and they made themselves into a bit of a success. Now, after that, what did you do when you got here? What did you do for work? And how did you get that whole thing started? ਹੁਣ ਬੇਸਿਕਲੀ ਜਦੋਂ ਮੈਂ ਨਵਾਂ ਆਇਆ ਮੇਰੇ ਕਜ਼ਨ ਉਹ ਮੇਰੇ ਭਰਾ ਵਾਂਗੂ ਹੀ ਕਹਿ ਲਓ ਉਹਦੇ ਕੋਲ ਡਰਾਈਵਰ ਦੀ ਕੰਪਨੀ ਸੀ ਤਾਂ ਹੁਣ ਕੰਟਰੈਕਸ਼ਨ ਵਿੱਚ ਕੰਮ ਕਰਦੇ ਸੀ ਤਾਂ ਹੁਣ ਉਹਨੇ ਮੈਨੂੰ ਥੋੜ੍ਹਾ ਸੈੱਟ ਕੀਤਾ ਤਾਂ ਮੈਂ ਉਹਦੇ ਨਾਲ ਕੰਮ ਲੱਗ ਗਿਆ Okay, so now we're going to get into a little bit more of the spicier stuff. So what was your introduction to FEEM? I know all the viewers are looking forward to this question. We want to know how you got on the good stuff. ਹੁਣ FEEM ਬਾਰੇ ਪੁੱਛਦੇ ਹਾਂ ਓਕੇ ਸੋ ਹੁਣ ਬੇਸਿਕਲੀ ਹੁਣ ਤੂੰ ਪਤਾ ਹੀ ਆ ਜੋ ਕੰਮ ਸ਼ੁਰੂ ਕਰਨਾ ਅਤੇ ਪੈਰ ਸਾਡੇ ਸੈੱਟ ਹੋਣੇ 12 ਘੰਟੇ ਦੇ ਕੰਮ ਦਿਹਾੜੀਆਂ ਉਹ ਹੁਣ ਮੈਂ 3-4 ਮਹੀਨੇ ਲਾ ਕੇ ਉਹ ਹੁਣ ਮੇਰਾ ਲੱਕ ਦੁਖਣ ਲੱਗ ਪਿਆ ਗੋਡੇ ਦੁਖਣ ਲੱਗ ਪਏ ਮੋਢੇ ਦੁਖਣ ਲੱਗ ਪਏ ਸਾਰਾ ਕੁਝ ਦੁਖਣ ਲੱਗ ਪਿਆ ਤਾਂ ਜਿਹੜੇ ਦੂਜੇ ਬੰਦੇ ਮੇਰੇ ਨਾਲ ਸੀ ਉਹ ਹੁਣ ਕੰਮ ਘੋੜਿਆਂ ਵਾਂਗੂ ਕਰਦੇ ਸੀ ਪਤਾ ਨਹੀਂ ਉਹ ਕੀ ਉਹ ਜਗ੍ਹਾ ਹੀ ਰਹਿੰਦੇ ਪਤਾ ਨਹੀਂ ਉਹ ਅੱਖਾਂ ਇੰਨੀਆਂ ਲਾ ਲਿਆ ਹੁਣ ਨਸ਼ੇ ਨੁਸ਼ੇ ਦਾ ਤਾਂ ਪਤਾ ਸੀ ਪਰ ਮੈਂ ਕਦੀ ਨਹੀਂ ਸੀ ਨਾ ਮੈਂ ਕਦੀ ਪੀਤੀ ਸੀ ਨਾ ਮੈਂ ਕਦੀ ਡਰਿੰਕ ਲਾਈ ਸੀ ਨਾ ਮੈਂ ਕੋਈ ਨਸ਼ੇ ਕੀਤੇ ਪਰ ਇਹ ਬੰਦੇ ਹੁਣ ਕੰਮ ਘੋੜਿਆਂ ਵਾਂਗੂ ਕਰਦੇ ਸੀ ਮੈਂ ਉਹਨਾਂ ਨੂੰ ਫਿਰ ਇੱਕ ਦਿਨ ਪੁੱਛਿਆ ਵੀ ਇਹ ਤੁਸੀਂ ਕਰਦੇ ਕੀ ਆ ਅਤੇ ਉਹ ਮੁੰਡੇ ਨੇ ਮੈਨੂੰ ਫੀਮ ਦਵਾਤੀ ਤਾਂ ਲਾਈਕ ਦਿਸ ਰੈਸਟ ਇਜ਼ ਹਿਸਟਰੀ Okay, so what was the feeling like? I mean, what does it actually feel like? ਹੁਣ ਮੁੰਡਿਆ ਫੀਮ ਇੰਨੀ ਵਧੀਆ ਨਸ਼ਾ ਆ ਕੋਈ ਕਹਿਣ ਦੀ ਨਹੀਂ ਲੋੜ ਮੈਂ ਹਰੇਕ ਬੰਦੇ ਨਾਲ ਗੱਲ ਕਰਦਾ ਸੀ ਉਹ ਸੈਕਸ ਸੁਕਸ ਵੀ ਮੇਰਾ ਬਹੁਤ ਚੰਗੀ ਤਰ੍ਹਾਂ ਚੱਲਦਾ ਸੀ ਚਿਲਿੰਗ ਕੰਮ ਕੋਈ ਪੇਨ ਨਹੀਂ ਸਾਰੀ ਮੇਰੀ ਪੇਨ ਛੁੱਟ ਗਈ ਤਾਂ ਮੈਂ 24 ਘੰਟੇ ਜਗਿਆ ਰਹਿੰਦਾ ਸੀ So that sounds like a pretty clear picture. Honestly, I feel like doing some FEEM. Someone go get me a double right now. But moving on from that, you mentioned that you started working with your cousin now. What was it like to work with family? And, did you find any difficulties with that whole thing? Or, how'd that go? ਹੁਣ ਪਤਾ ਕੀ ਹੈ ਹੁਣ ਰੈਂਡੀ ਹੁਣ ਜਿਹੜੀ ਫੈਮਿਲੀ ਨਾਲ ਕੰਮ ਕਰਨਾ ਆ ਇਟਸ ਨਾਟ ਈਜ਼ੀ ਗੱਲਾਂ ਸੁਣਨੀਆਂ ਪੈਂਦੀਆਂ ਗਾਲਾਂ ਸੁਣਨੀਆਂ ਪੈਂਦੀਆਂ ਤਾਂ ਮੈਂ ਬਹੁਤ ਜ਼ਿਆਦਾ ਮਿਹਨਤ ਕੀਤੀ ਆ ਮੇਰਾ ਕਜ਼ਨ ਸੀ ਲਾਈਕ ਆਈ ਸੈਡ ਭਰਾ ਵਾਂਗੂ ਹੀ ਕਹਿ ਲਓ ਉਹ ਉਹਨੇ ਹਮੇਸ਼ਾ ਲੰਚ 'ਤੇ ਜਾਣਾ ਡਰਿੰਕ ਲਾਉਣੀ ਪੇਪਰ ਵਰਕ ਕਰੀ ਜਾਣਾ ਜਿਹੜੇ ਘਰ ਦੇ ਕੰਮ ਆ ਉਹ ਬੁਲਸ਼ਿਟ ਆ ਜਿਹੜੇ ਹੁਣ ਬੰਦਾ ਹਾਰਡ ਕੰਮ ਕਰਦਾ ਨਾ ਉਹਦੀ ਜ਼ਿਆਦਾ ਹੁੰਦੀ ਆ ਮੈਂ ਜ਼ਿਆਦਾ ਵੈਲਿਊਬਲ ਸੀ ਇਸ ਸਿਚੁਏਸ਼ਨ ਦੇ ਵਿੱਚ ਉਸ ਟਾਈਮ ਦੇ ਵਿੱਚ ਮੇਰੀ ਘਰ ਵਾਲੀ ਵੀ ਹੁਣ ਕਹਿਣ ਲੱਗ ਪਈ ਵੀ ਉਹ ਤੇਰੇ ਬਾਰੇ ਗਲਤ ਕਰਦੇ ਆ ਵੀ ਤੂੰ ਤਾਂ ਕਮਾਇਆ ਅਤੇ ਉਹ ਥੋੜ੍ਹਾ ਮੇਰੇ ਕੰਨ 'ਚ ਵੜ ਗਈ ਤਾਂ ਹੁਣ ਮੈਂ ਬੇਸਿਕਲੀ ਉਹਨਾਂ ਨੂੰ ਦੱਸ ਦਿੱਤਾ ਸੀ ਵੀ ਮੈਂ ਵੀ ਕਿਹਾ ਵੀ ਮੈਂ ਆਪਣਾ ਕੰਮ ਹੁਣ ਸ਼ੁਰੂ ਕਰਾਂ ਰਾਈਟ ਬੇਸਿਕ ਸੇਮ ਚੀਜ਼ ਆ ਉਹ ਹੁਣ ਮੈਂ ਉਹਨਾਂ ਨੂੰ ਦੱਸ ਦਿੱਤਾ ਵੀ ਹੁਣ ਮੈਂ ਵੀ ਹੁਣ ਪੈਰ ਲਾਉਣੇ ਆ Okay, so you're telling me that, after a little bit of time, you worked with your cousin and, your wife started to get in your head about, starting your own thing because your cousin wasn't really working as hard as you were, I guess, in that situation. And you decide to go out on your own. Now, how's that whole process? What did that look like? ਹੁਣ ਜਦੋਂ ਮੈਂ ਵੀ ਹੁਣ ਪਹਿਲਾਂ ਸ਼ੁਰੂ ਕੀਤਾ ਮੈਨੂੰ ਡਰ ਜਿਹਾ ਲੱਗਦਾ ਸੀ ਮੈਂ ਕਿਹਾ
ਮੇਰੀ ਘਰ ਵਾਲੀ ਨੂੰ ਮੈਂ ਕਿਹਾ ਵੀ ਵਾਲੀ ਹਲੇ 1 ਸਾਲ ਹੋਇਆ ਅਸੀਂ ਇੱਥੇ ਕੰਮ ਕੈਨੇਡਾ ਆਉਣ ਤੱਕ ਅਤੇ ਕਿਸ ਤਰ੍ਹਾਂ ਮੈਂ ਕੰਮ ਸ਼ੁਰੂ ਕਰ ਲਵਾਂ ਤਾਂ ਫਿਰ ਜਦੋਂ ਮੈਂ ਉਹਨੂੰ ਦੱਸਿਆ ਮੈਂ ਹਾਰ ਕੇ ਉਹ ਕਹਿਣ ਲੱਗ ਪਏ ਵੀ ਨਹੀਂ ਤੂੰ ਗਲਤ ਕੀਤਾ ਆ ਤੂੰ ਹੁਣ 1 ਸਾਲ ਤੂੰ ਹੀ ਲਾਇਆ ਅਤੇ ਹੁਣ ਤੂੰ ਆਪਣਾ ਕੰਮ ਸ਼ੁਰੂ ਕਰਨਾ ਉਹ ਗਾਲਾਂ ਗੂਲਾਂ ਬਹੁਤ ਕੱਢੀਆਂ ਸਾਡੀ ਰਿਲੇਸ਼ਨਸ਼ਿਪ ਥੋੜ੍ਹੀ ਟੁੱਟ ਗਈ ਤਾਂ ਬਹੁਤ ਇੱਕ ਦੂਜੇ ਨਾਲ ਮਾੜੇ ਰਹੇ ਆ ਬੜੇ ਸਾਲਾਂ ਲਈ ਪਰ ਫਿਰ ਵੀ ਇਹ ਹੁੰਦੀ ਆ ਹੁਣ ਹਰੇਕ ਬੰਦੇ ਨੇ ਗਾਂ 'ਤੇ ਲੰਘਣਾ ਹੀ ਆ ਰਾਈਟ Okay, so moving on, now you're in business, you've been working hard, things are a bit of a grind right now. And, at the beginning of the podcast, you told us that you had amassed about 10 plus properties. What was the process like to get your first property? ਹੁਣ ਜਦੋਂ ਮੈਂ ਬਿਜ਼ਨਸ ਸ਼ੁਰੂ ਕੀਤਾ ਪ੍ਰੋਪਰਟੀ ਦੀ ਗੱਲ ਥੋੜ੍ਹੀ ਬਾਅਦ 'ਚ ਕਰਦਾ ਹਾਂ ਪਰ ਜਦੋਂ ਮੈਂ ਬਿਜ਼ਨਸ ਸ਼ੁਰੂ ਕੀਤਾ ਮੈਂ ਹੁਣ ਸਾਈਟ 'ਤੇ ਹੁੰਦਾ ਸੀ ਸੋ ਮੈਂ ਬੇਸਿਕਲੀ ਜਿਹੜੇ ਕਲਾਇੰਟ ਆ 2-3 ਜਿਹਦੇ ਨਾਲ ਮੇਰੀ ਚੰਗੀ ਗੱਲ ਬਣਦੀ ਸੀ ਉਹ ਮੈਂ ਆਪਣੇ ਨਾਲ ਹੀ ਪਾ ਬੇਸਿਕਲੀ ਬਹੁਤ ਔਖਾ ਸੀ ਪਰ ਫਿਰ ਵੀ ਮੈਂ ਸਾਈਟ 'ਤੇ ਹੁੰਦਾ ਸੀ ਮੈਂ ਜਿਹੜੇ ਮੇਰੇ ਨਾਲ ਗੱਲ ਬਣਦੀ ਸੀ ਉਹ ਕਲਾਇੰਟ ਉਹ ਮੈਂ ਆਪਣੇ ਨਾਲ ਪੱਟ ਲਏ ਪਰ ਬੇਸਿਕਲੀ ਮੈਂ ਹੀ ਨਹੀਂ ਸੀ ਰਾਈਟ ਸੋ ਹੁਣ ਉਹ ਮਿਹਨਤ ਕਰਕੇ ਉਹਨਾਂ ਨਾਲ ਮੇਰੀ ਗੱਲ ਬਣੀ ਅਤੇ ਮੈਂ ਉਹਨਾਂ ਦੇ ਕਲਾਇੰਟ ਥੋੜ੍ਹੇ ਪੱਟ ਲਿੱਤਾ ਬੇਸਿਕਲੀ ਹੁਣ ਇਸ ਤਰ੍ਹਾਂ ਹੀ ਅਸੀਂ ਗੱਲ ਲੰਘੇ ਹਾਂ So while you're in your business, things are starting to pick up and you're basically telling me you took clients from your cousin's company, from your previous company? ਹੁਣ ਜਿੱਦਾਂ ਮੈਂ ਪਹਿਲਾਂ ਕਿਹਾ ਵੀ ਉਹ ਕੱਖ ਕਰਦਾ ਨਹੀਂ ਸੀ ਉਹ ਪੇਪਰ ਵਰਕ ਕਰੀ ਜਾਂਦਾ ਬੈਂਕ ਜਾਈ ਜਾਂਦਾ ਲੰਚਾਂ ਕਰੀ ਜਾਂਦਾ ਉਹਨੇ ਕੱਖ ਨਹੀਂ ਕੀਤਾ ਮੈਂ ਉੱਥੇ ਫੋਰਮੈਨ ਲੱਗਾ ਸੀ ਮੈਂ ਉਹਦੇ ਬੰਦੇ ਸਾਂਭੇ ਮੇਰੀ ਬੇਸਿਕਲੀ ਕੰਪਨੀ ਆ ਮੇਰੀ ਹਰੇਕ ਰਾਈਟ ਆ ਆਈ ਹੈਵ ਐਵਰੀ ਰਾਈਟ ਟੂ ਟੇਕ ਦੈਮ ਕਿਉਂ ਨਾ ਲਵਾਂ ਮੇਰੇ ਕਲਾਇੰਟ ਆ ਫਿਰ ਜੇ ਮੇਰੇ ਨਾਲ ਗੱਲ ਕਰਦੇ ਆ ਪ੍ਰਾਈਸਾਂ ਵੀ ਮੈਂ ਉਹ ਤੋਂ ਥੋੜ੍ਹੀਆਂ ਘੱਟ ਦਿੱਤੀਆਂ ਪਰ ਹੁਣ ਮੈਂ ਬਿਜ਼ਨਸ ਗਾਂ ਹੀ ਲੱਗਣਾ ਸੀ Okay, so back to the property thing, let's leave the business stuff out of it. ਰੈਂਡੀ ਮੈਂ ਤੈਨੂੰ ਇੱਕ ਗੱਲ ਸਾਫ਼ ਦੱਸਾਂ ਇਹ ਜਿਹੜੇ ਨਵੇਂ ਸਟੂਡੈਂਟ ਇੰਨੀ ਮੇਰੀ ਮੈਂ ਖਿੱਚਦਾ ਹਾਂ ਇਹਨਾਂ ਦੇ ਨਾਲ ਇਹ ਕਹਿੰਦੇ ਵੀ ਸਾਰਾ ਕੁਛ ਸਾਨੂੰ ਹੱਥ 'ਚ ਹੀ ਦੇ ਦੇਵੇ ਮੂੰਹ 'ਚ ਹੀ ਪਾ ਦੇਵੇ ਬੁਰਕ ਵੀ ਮੈਂ 6 ਸਾਲ ਕੰਮ ਕੀਤੇ ਆ ਬੇਸਮੈਂਟ ਰਹਿ ਕੇ ਜੋ 2 ਨਿਆਣੇ ਵੀ ਪਾਲ ਲਏ ਰੋਟੀ ਦਾਲ ਐਵਰੀ ਨਾਈਟ ਘਰ ਵਾਲਿਆਂ ਤੋਂ ਗਾਲਾਂ ਆਹ ਚੀਜ਼ ਸੌਖੀ ਨਹੀਂ ਹੁੰਦੀ ਪਰ ਇੰਨੀ ਮਿਹਨਤ ਕਰਕੇ ਮੈਂ ਇੱਥੇ ਤੱਕ ਪਹੁੰਚਿਆ ਹਾਂ Okay, uncle, take it easy for a second. We'll get to the students in just a minute. Let's just focus on the property. I mean, I'm sure people who are here now, they're interested in knowing what they can do to also own their first piece of property, get their feet set, and they want to get started. So we'll get to the students in a little bit. ਸੋ ਮੈਂ ਮਿਹਨਤ ਕਰਕੇ ਮੈਂ ਡਾਊਨ ਪੇਮੈਂਟ ਲਾ ਕੇ ਤਾਂ ਕਿ ਮੈਂ ਲੈਣ ਦੀ ਪਰ ਜਦੋਂ ਟਾਈਮ ਆਇਆ ਸੀ ਫਿਰ ਮੈਂ ਆਪਣੇ ਕਜ਼ਨ ਨੂੰ ਉਹਦੇ ਨਾਲ ਥੋੜ੍ਹੀ ਬਹੁਤੀ ਗੱਲ ਸਾਡੀ ਬੋਲ ਚਾਲ ਹੁਣ ਹੋ ਗਈ ਸੀ ਉਹਨੇ ਵੀ ਦੇਖ ਲਿਆ ਵੀ ਚੱਲ ਬੰਦਾ ਥੋੜ੍ਹਾ ਕਾਮਯਾਬ ਹੋ ਗਿਆ ਵੀ ਹਲੇ ਵੀ ਹੈਲਪ ਕਰੂੰਗਾ ਬੰਦਾ ਠੀਕ ਠਾਕ ਸੀ ਪਰ ਫਿਰ ਵੀ ਲੇਜੀ ਬੰਦਾ ਸੀ ਪਰ ਮੈਂ ਉਹਦੇ ਕੋਲ ਜਾ ਕੇ ਮੈਂ ਉਹਨੂੰ ਪੁੱਛਿਆ ਵੀ ਮੈਨੂੰ ਥੋੜ੍ਹੀ ਹੈਲਪ ਚਾਹੀਦੀ ਹੈ ਮੈਂ ਘਰ ਲੈਣਾ ਆ ਡਾਊਨ ਪੇਮੈਂਟ ਦੀ ਮੈਨੂੰ ਥੋੜ੍ਹੀ ਹੈਲਪ ਦੇ ਦੇ ਪਤਾ ਕੀ ਸੀ ਮੈਂ ਕਜ਼ਨ ਨੂੰ ਤਾਂ ਪੁੱਛਣਾ ਹੀ ਸੀ ਕਿਉਂਕਿ ਮੇਰਾ ਭਰਾ ਭੈਣ ਚੋਦਾ ਉਹਨੇ ਸਾਰੀ ਮੇਰੀ ਜ਼ਮੀਨ ਲੈ ਗਿਆ ਉਹ ਕਹਿੰਦਾ ਮੈਂ ਦੇਣੀ ਨਹੀਂ ਉਹ ਇੰਡੀਆ ਬੈਠਾ ਉਹਦੀ ਪਰ ਲੋਟਰੀ ਇੱਥੇ ਹੁਣ ਕੈਨੇਡਾ ਆਉਣ ਦੀ ਨਹੀਂ ਨਿਕਲੀ ਕਹਿੰਦਾ ਵੀ ਤੂੰ ਕੈਨੇਡਾ ਆ ਹੋ ਗਿਆ ਉਹ ਹੋ ਗਿਆ ਵੀ ਤੇਰੀ ਲੋਟਰੀ ਨਿਕਲੀ ਆ ਮੈਂ ਕਿਹਾ ਤੇਰੀ ਭੈਣ ਨੂੰ ਉਹ ਕਹਿੰਦਾ ਤੇਰੀ ਵੀ ਭੈਣ ਹੀ ਆ ਮੈਂ ਕਿਹਾ ਗੱਲ ਹੁਣ ਸਹੀ ਆ ਪਰ ਉਹ ਜ਼ਮੀਨ ਮੇਰੇ ਤੋਂ ਖਿੱਚ ਕੇ ਲੈ ਗਿਆ ਭੈਣ ਚੋਦਾ ਕਜ਼ਨ ਨਹੀਂ ਸੀ ਮੇਰਾ ਇਕੱਲਾ ਹੋਰ ਮੈਂ ਕਿਹਨੂੰ ਪੁੱਛਣਾ ਸੀ So even after all the stuff between, your wife and your cousin and all that kind of stuff, he still ended up helping you buy your first place, huh? You must have been pretty happy with that and grateful. ਹੈਪੀ ਹੁਪੀ ਕੀ ਸੀ ਮੈਂ ਉਹ ਦੱਸਿਆ ਮੈਂ ਸਾਰਾ ਕੰਮ ਕੀਤਾ ਉਹਨੇ ਮੈਨੂੰ ਦੇਣਾ ਹੀ ਸੀ Okay, so you're saying he owed you. ਘਰ ਵਾਲੀ ਨੇ ਮੈਨੂੰ ਚੰਗੀ ਤਰ੍ਹਾਂ ਦੱਸਿਆ ਵੀ ਉਹਨੇ ਮੈਨੂੰ ਪੈਸੇ ਦੇਣੇ ਹੀ ਸੀ ਮੈਂ ਕੰਮ ਜੋ ਸਾਰਾ ਕੁਛ ਕੀਤਾ ਐਵੇਂ ਤਾਂ ਨਹੀਂ ਉਹਦੇ ਕੋਲ ਪ੍ਰੋਪਰਟੀ ਅਪਰੂਪੀਆਂ ਗੱਡੀਆਂ ਗੁੱਡੀਆਂ ਘਰ ਵਾਲੀ ਵੀ ਉਹ ਸਾਡੇ ਵੱਲ ਥੱਲੇ ਦੇਖਦੀ ਰਹਿੰਦੀ ਸੀ ਆਹ ਕੋਈ ਗੱਲ So you're saying your wife got it to make sense for you. You got your first property. Your cousin helped you out. Now, how do you go from 1 to 10 now? Or however many that you amass. I mean, I saw the car you pulled up in. Seems like you're doing very well. How did you go from that 1 to the 10 that you got? ਸੋ ਰੈਂਡੀ ਮੈਂ ਤੁਹਾਨੂੰ ਗੱਲ ਦੱਸਾਂ ਮੈਂ ਇੰਨਾ ਦਿਮਾਗੀ ਸੀ ਨਾ ਪ੍ਰੋਪਰਟੀ ਗੇਮ ਦੇ ਵਿੱਚ ਮੈਨੂੰ ਸਾਰਾ ਕੁਝ ਪਤਾ ਸੀ ਇਹ ਇੱਦਾਂ ਥੋੜ੍ਹਾ ਵੀ ਮੈਂ ਪ੍ਰੋਪਰਟੀ ਲੈ ਲਈ ਅਤੇ ਵੱਧ ਗਈ ਤਾਂ ਇਹ ਹੋ ਗਿਆ ਉਹ ਹੋ ਗਿਆ ਮੇਰਾ ਦਿਮਾਗ ਸੀ ਮੈਨੂੰ ਪਤਾ ਸੀ ਵੀ ਮੈਂ ਕਿੱਥੇ ਲੈਣੀ ਮੇਰੇ ਕਜ਼ਨ ਨੇ ਵੀ ਉਸ ਟਾਈਮ 'ਤੇ ਦੱਸਿਆ ਵੀ ਜਿਹੜੀ ਐਕੁਇਟੀ ਗੇਮ ਆ ਵੀ ਪ੍ਰੋਪਰਟੀ ਥੋੜ੍ਹੀ ਵੱਧ ਜਾਂਦੀ 2-3 ਸਾਲਾਂ ਬਾਅਦ ਅਤੇ ਫਿਰ ਉਹਦੇ ਤੋਂ ਪੈਸੇ ਖਿੱਚਣੇ ਆ ਜਿੰਨਾ ਰੈਂਟ ਉਹਦੇ ਪਹਿਲੀ 'ਤੇ ਆਉਂਦਾ ਉਨੀ ਮੁਰਗ ਚੱਕੀ ਜਾਵੇ ਅਤੇ ਫਿਰ ਗਾਂ ਵਾਲੀ ਲੈ ਲੈਣ ਅਤੇ ਰਿੰਸ ਐਂਡ ਰਿਪੀਟ ਸੇਮ ਥਿੰਗ ਕਰੀ ਜਾਣੀ ਆ Okay, so based on this now, was your cousin part of the next deals as well, considering he gave you that initial money? Or how'd this kind of work out with? ਨਹੀਂ ਆਹ ਗੱਲ ਬਿਲਕੁਲ ਗਲਤ ਆ ਜਿਹੜੀ ਤੂੰ ਕਹੀ ਵੀ ਮੇਰੇ ਕਜ਼ਨ ਵੀ ਉਹਦੇ ਨਾਲ ਉਹਦੇ ਗਾਂ ਪੈਸੇ ਲਾਉਣੇ ਸੀ
ਚੱਲ ਉਹਨੇ ਮੇਰੀ ਹੈਲਪ ਕਰਤੀ, ਮੈਂ ਕਿਹਾ ਮੈਂ ਉਹਨੂੰ ਪੈਸੇ ਦੇ ਦੂੰ, ਇੰਟਰਸਟ ਵੀ ਦੇ ਦੂੰਗਾ, ਉਹਨੇ ਹੈਲਪ ਕਰਨਾ, ਉਹਦਾ ਫਰਜ਼ ਨਹੀਂ ਬਣਦਾ ਮੇਰਾ ਹੈਲਪ ਕਰਨ ਦਾ, ਮੈਂ ਇੰਨੀ ਮਿਹਨਤ ਕੀਤਾ। ਨਹੀਂ ਨਹੀਂ ਬਿਲਕੁਲ ਨਹੀਂ, ਬਿਲਕੁਲ ਮੈਂ ਇਸ ਚੀਜ਼ ਬਿਲਕੁਲ ਨਹੀਂ ਸਹਿਮਤ। ਜਿਹੜੀਆਂ ਗਾਂ ਪ੍ਰਾਪਰਟੀਆਂ ਉਹ ਮੇਰੇ ਦਿਮਾਗੀ ਨਾਲ ਹੀ ਕੀਤੀਆਂ, ਮੈਂ ਲੱਭੀਆਂ ਆ, ਮੈਂ ਸਾਰਾ ਕੁਝ ਕੀਤਾ। But he also gave you the advice on figuring out the equity portion and how to leverage your properties, all that kind of stuff. And it does seem like you got kind of lucky, buying in Surrey here. I mean, I looked at your portfolio. Most of it seems like it's on main roads. I mean, does just the general uptick of the market have anything to do with your success? ਫਿਰ ਐਂਡੀ ਤੂੰ ਫੁੱਦੂ ਗੱਲ ਕੀਤੀ ਆ। ਮੈਂ ਕਿਹਾ ਮੇਰੇ ਦਿਮਾਗ ਮੈਨੂੰ ਇੰਨੀ ਬ੍ਰਿਲੀਅੰਸ ਸੀ ਪ੍ਰੋਪਰਟੀ ਲੈਣ ਦੀ, ਮੈਨੂੰ ਸਭ ਤੋਂ ਜ਼ਿਆਦਾ ਪਤਾ ਸੀ, ਮੈਨੂੰ ਪਤਾ ਸੀ ਮੈਂ ਮੇਨ ਰੋਡ 'ਤੇ ਲੈ ਕੇ ਇੱਥੇ ਬਣ ਜਾਣਾ ਕੁਛ ਨਾ ਕੁਛ ਕੋਈ ਦਿਨ। ਹਰੇਕ ਬੰਦੇ ਨੇ ਫੁੱਦੂ ਕਿਹਾ ਪਰ ਮੈਨੂੰ ਪਤਾ ਸੀ, ਮੈਂ ਲੱਕੀ ਨਹੀਂ ਆ, ਰੱਬ ਨੇ ਮੇਰੇ ਵੱਲ ਦੇਖਿਆ। Okay, so now you've amassed all this wealth. Did you ever end up paying your cousin back for any of this? Or, provide any other sort of favors? ਮੈਂ ਕਿਹਾ ਮੈਂ ਆਪਣੇ ਕਜ਼ਨ ਨੂੰ ਪੈਸੇ ਵਾਪਸ ਦੇ ਦਿਓ ਜੋ ਪਹਿਲੀ ਪ੍ਰੋਪਰਟੀ ਵਿਕ ਤੇ ਜਾਣ ਦੇ। Okay, so it's been about 20 years according to you. When are you planning on selling it so you can eventually kind of pay him back? ਜਦੋਂ ਮੇਰਾ ਜੀ ਕਰੂਗਾ, ਜਦੋਂ ਮਾਰਕੀਟ ਚੰਗੀ ਹੋਊਗੀ। ਹੁਣ ਮੈਂ ਉੱਦਾਂ ਪੈਸੇ ਮੈਂ ਪ੍ਰੋਪਰਟੀ ਸੁੱਟ ਤਾਂ ਨਹੀਂ ਦੇਣੀ, ਉਹ ਮੈਂ ਕਿ ਤੁਸੀਂ ਕਹਿੰਦੇ ਮੈਂ ਜੇਬ 'ਚੋਂ ਦੇਵਾਂ, ਕੋਈ ਸੈਂਸ ਬਣਦੀ ਆ? ਉਹਦੇ ਬਥੇਰੇ ਪੈਸੇ ਆ, ਮੇਰੇ ਜਿੰਨੇ ਤਾਂ ਹੁਣ ਹੈ ਨਹੀਂ। ਉਹਦੇ ਕੋਲ 3 ਪ੍ਰੋਪਰਟੀਆਂ ਹੀ ਆ। ਆਈ ਮੀਨ ਸ਼ਾਇਦ ਜੇ ਇਹ ਆਪ ਤਾਂ ਲੈ ਸਕਦੀ ਜਿਹੜੀ ਮੈਂ ਪਹਿਲੀ ਲਈ ਆ, ਅਤੇ ਉਹ ਗਾਂ ਤੋਂ ਗਾਂ ਸ਼ਾਇਦ ਨਿਕਲ ਸਕਦਾ ਸੀ, ਪਰ ਉਹਦਾ ਦਿਮਾਗ ਹੀ ਆ ਫੁੱਦੂ ਵੀ ਉਹਨੇ ਮੈਨੂੰ ਦੇ ਦਿੱਤੇ, ਕਿਉਂ ਮੈਨੂੰ ਦੇਵੇ? ਕੋਈ ਸੈਂਸ ਬਣਦੀ? ਉਹੀ ਡੰਗਰ ਨਿਕਲਿਆ, ਮੈਂ ਚਲਾਕ, ਰੱਬ ਮੇਰੇ ਵੱਲ ਦੇਖਦਾ। ਸ਼ਾਇਦ ਰੱਬ ਹੀ ਨਹੀਂ, ਮੈਂ ਰੱਬ ਆ, ਮੇਰੀ ਇੰਨੀ ਬ੍ਰਿਲੀਅੰਸ ਸੀ। ਕਿ ਚੱਲ ਰਹਿਣੀ ਤੂੰ ਹੁਣ ਗਾਂ ਨੈਕਸਟ ਕੁਐਸਚਨ ਕਰ, ਤੂੰ ਬਾਲਾ ਨਾ ਮੇਰੇ ਬਿਜ਼ਨਸ ਗੱਲ ਕਰ, ਮੈਂ ਤੇਰੀਆਂ ਫਲੂਸੀਆਂ ਨਹੀਂ ਮੈਂ ਬਾਲੀਆਂ ਸੁਣਨੀਆਂ। ਗਾਂ ਨੈਕਸਟ। Okay, so you touched on something a little bit earlier in the interview. Your take on students. I kind of got a little bit of negative energy there. So what's your take on the current students or the current immigrants that are coming to Canada right now? ਜਿਹੜੀਆਂ ਇੱਥੇ ਨਵੀਆਂ ਜਣਸਾਂ ਆਈਆਂ ਨਾ, ਸਭ ਤੋਂ ਗਾਰਬੇਜ ਆ, ਫੁੱਦੂ ਜਨਤਾ। ਕੋਈ ਨਾ ਕੋਈ ਕੰਮ ਕਰਨਾ, ਨਾ ਕੋਈ ਅਕਲ ਆ, ਐਵੇਂ ਗੱਡੀਆਂ ਪੈਂ ਕਰੀ ਜਾਣੀਆਂ। ਦੇਖੀ ਜਾਈ ਜਦੋਂ ਕੰਜ਼ਰਵੇਟਿਵ ਪਾਰਟੀ ਆ ਗਈ ਨਾ, ਸਾਰੀਆਂ ਜੈਂਟਸਾਂ ਨੂੰ ਉਹਨਾਂ ਨੇ ਕੱਢ ਦੇਣਾ, ਤਾਂ ਵਧੀਆ ਰਹੂਗਾ। Okay, I see you got some pretty strong feelings and you're calling them bums and et cetera, et cetera. But, you still do rent out your places to them, right? And I mean, again, as I've seen them, taking a quick drive by, they don't look like the most appealing places to live in. ਨਹੀਂ ਪਰ ਤੇਰੀ ਗੱਲ ਵੀ ਠੀਕ ਆ, ਮੈਂ ਹੋਰ ਕਿਹਨੂੰ ਰੈਂਟ ਕਰੂੰ? ਪ੍ਰਾਪਰਟੀਆਂ 'ਤੇ ਮੇਰੀਆਂ ਫੁੱਦੂ ਜਿਹੀਆਂ, ਮੈਂ ਨਾ ਕਦੀ ਉਹਨਾਂ ਕੋਈ ਅਪਕੀਪ ਕੀਤੀ ਜਾਂ ਰੈਨੋਵੇਸ਼ਨ ਕੀਤੀ ਆ, ਸਵੀਟਾਂ ਮੈਂ ਕੀਤੀਆਂ, 10 15 ਬੰਦੇ ਇਕੱਠੇ ਕੀਤੇ, ਉਹੋ ਹੀ ਰਹਿ ਸਕਦੇ ਆ, ਹੋਰ ਕਿੰਨੇ ਰਹਿਣਾ ਆ? ਵਧੀਆ ਗੱਲ ਤਾਂ ਜਿਹੜੀ ਪਤਾ ਸਭ ਤੋਂ ਵਧੀਆ ਗੱਲ ਕੀ ਆ, ਜਿਹੜੀਆਂ ਨਵੀਆਂ ਕੁੜੀਆਂ ਨਾ, ਹੋ ਬਹੁਤ ਸਵਾਦ ਆਉਂਦਾ ਦੇਖ ਕੇ, ਬਹੁਤ ਸਵਾਦ ਆਉਂਦਾ ਦੇਖ ਕੇ। ਤੈਨੂੰ ਪਤਾ ਹੀ ਹੋਣਾ ਆ। All right, Uncle, I do got to agree with you there. These new uppity shorties that are coming from India, they are pretty fly. Some of them look just as good as the Canadian girls out here. ਹੁਣ ਮੈਂ ਇੱਕ ਤੇਰੇ ਨਾਲ ਪਰਸਨਲ ਗੱਲ ਕਰਨ ਦਿਆ, ਪਰ ਚਾ ਫਿਰ ਵੀ ਹੁਣ ਹਰੇਕ ਬੰਦਾ ਕਰਦਾ ਹੀ ਆ। ਹੁਣ ਜਿਹੜੀਆਂ ਕੁੜੀਆਂ ਮੈਂ ਹੁਣ ਬੇਸਮੈਂਟ ਰੱਖਦਾ ਨਾ, ਉਹ ਜਿਹੜੀ 2 ਬੈਡਰੂਮ 'ਚ 5 6 ਕਈ ਵਾਰੀ ਰੈਂਟ 'ਤੇ ਉਹਨਾਂ ਦੀ ਘੱਟਦੀ ਆ, ਅਤੇ ਫਿਰ ਮੈਂ ਇਹੋ ਪ੍ਰੋਪਰਟੀ ਮੈਂ ਇਕੱਲੀ ਰੱਖੀ ਜਿੱਥੇ ਮੈਂ ਰੈਂਟ ਕਲੈਕਟ ਕਰਨਾ। ਮੈਂ ਫਿਰ ਜਾਂਦਾ, ਮੈਂ ਕੁੜੀਆਂ ਨੂੰ ਦੱਸ ਦਿੰਦਾ, ਹੈਲੋ ਅੱਜ ਤੁਸੀਂ ਰੈਂਟ 'ਤੇ ਛੋਟ ਆ, 200 ਹੋ ਜੇ 300 ਹੋ ਜੇ, ਤੁਸੀਂ ਆਪਣੇ ਆਪ ਦੀ ਗੱਲ ਕਰ ਲਓ ਕਿੰਨੇ ਮੈਨੂੰ ਦੇਣੀ ਆ, ਅਤੇ ਮੈਂ ਰੈਂਟ ਇਸ ਮਹੀਨੇ ਦੀ ਛੁੱਟ ਦਿੰਦਾ। ਹੈ ਨਾ ਬਹੁਤ ਵਧੀਆ ਗੱਲ ਕੀਤੀ ਨਾ, ਤਾਂ ਹੁਣ ਬਹੁਤ ਸਵਾਦ ਆਉਂਦਾ ਆ। So throughout this, you're not really afraid of your wife finding out or any of these girls reporting you or anything like that? ਡਰਨਾ ਪੈਸੋਂ ਮੈਂ ਕਿਉਂ ਡਰੂੰਗਾ? ਕਿਹੜੇ ਰੀਜ਼ਨ ਲਈ? ਘਰ ਵਾਲੀ ਤੋਂ ਵੀ ਕੋਈ ਬੰਦਾ ਡਰਦਾ? ਆਹ ਫੁੱਦੂ ਜਿਹੀਆਂ ਗੱਲਾਂ ਨਾ ਮੇਰੇ ਨਾਲ ਨਾ ਕਰਿਆ ਕਰ। ਆਂਟੀ ਤੇਰੀ ਰੇਂਜ ਓਵਰ ਚਲਾਉਂਦੀ, ਲੂਈ ਵਟਾਉਣ ਦਾ ਬੈਗ ਰੱਖਿਆ ਆ, ਉਹਦਾ ਹੋਰ ਕੋਈ ਕੰਮ ਨਹੀਂ ਆ, ਫਿਰ ਉਹਨੇ ਨਿਆਣੇ ਨੂੰ ਖਵਾਉਣਾ, ਘਰ ਸਾਂਭਣਾ, ਅਤੇ ਉਹਨੇ ਜਿਹੜੀ ਮੇਰੀ ਦੂਜੀ ਪ੍ਰਾਪਰਟੀ ਉੱਥੇ ਰੈਂਟ ਚੁੱਕਣਾ ਆ। ਪਰ ਜਿਹੜੀ ਕੁੜੀਆਂ ਵਾਲੀ ਬੇਸਮੈਂਟ ਸੀਟ ਰੱਖੀ ਨਾ, ਉਹ ਸਿਰਫ ਮੇਰੀ ਡਿਊਟੀ ਆ। Oh, your wife's okay with this, what you're saying? ਓਕੇ ਦਾ ਮਤਲਬ ਕੀ ਆ? ਉਹਦੇ ਕੋਲ ਕੋਈ ਚੋਇਸ ਆ? ਹੁਣ ਮੈਂ ਸਾਰਾ ਕੰਮ ਕੀਤਾ, ਹੁਣ ਜਦੋਂ ਨਵੇਂ ਆਏ ਸੀ, ਐਜੂਕੇਸ਼ਨ ਵਾਲੀ ਨਹੀਂ ਸੀ ਕੋਈ ਕੀਤੀ, ਨਾ ਕਦੀ ਵਰਕ ਐਕਸਪੀਰੀਅੰਸ ਕੀਤਾ, ਉਹ ਜਾਊ ਕਿੱਥੇ? ਮੇਰੇ ਨਾਲ ਹੀ ਆ, ਮੇਰੇ ਨਾਲ ਹੀ ਫਸੀ ਆ।
I mean, uncle, like with all due respect, I mean, we do live in Canada. This isn't, you know, some third world country. She could divorce you and take half your shit. You don't worry about that at all? ਡਿਵੋਰਸ ਮੇਰੇ ਵਰਗੂ ਕਿਤਾ ਕਰ ਲੂਗੀ ਡਿਵੋਰਸ ਉਹਨੂੰ ਮੈਂ ਕਹਿਣਾ ਮੈਂ ਮਾਰਨਾ ਦਊਂਗਾ ਮੈਂ ਨੱਪਣਾ ਦਊਂਗਾ ਜਿਹੜੇ ਨਵੇਂ ਘਰ 'ਚ ਮੈਂ ਪਾਉਣਾ ਡਿਵੋਰਸ ਮੈਂ ਨਹੀਂ ਇਹ ਗੱਲ ਕਦੀ ਸੁਣੀ ਮੈਂ ਨਹੀਂ ਇਹ ਲਫ਼ਜ਼ ਕਦੀ ਵਰਤਿਆ ਹੀ ਨਹੀਂ ਉਹ ਨਹੀਂ ਵੀ ਨਾਲ ਕੋਈ ਡਿਵੋਰਸ ਕਰ ਸਕਦੀ ਮਾਰ ਦੂੰਗਾ ਉਹਨੂੰ ਪਤਾ ਆ Yeah, I think this interview is taking a pretty dark turn. I think we should get like a closing statement. We should end it from there. ਨਹੀਂ ਚੱਲ ਰੈਂਡੀ ਪਰ ਤੇਰਾ ਬਹੁਤ ਬਹੁਤ ਥੈਂਕ ਯੂ ਤੂੰ ਮੇਰੀ ਇੰਟਰਵਿਊ ਮੈਂ ਸਾਰੀਆਂ ਗੱਲਾਂ ਨਹੀਂ ਸੀ ਕਰਦਾ ਜੇ ਮੇਰੀ ਗਲਤ ਹੋ ਗਈ ਮੈਂ ਮਾਫੀ ਕਰਦਾ ਬੰਦਿਆਂ ਨੂੰ ਵੀ ਦੱਸ ਦਿੰਦਾ ਜੇ ਮੈਂ ਕੋਈ ਐਡਵਾਈਸ ਦੇ ਸਕਦਾ ਮਿਹਨਤ ਕਰੋ ਵਰਕ ਹਾਰਡ ਬੀ ਓਨੈਸਟ ਰਿਸਪੈਕਟ ਐਵਰੀਵਨ ਲੋਕਾਂ ਨੂੰ ਲੁੱਟੋ ਨਾ ਮੈਂ ਹੁਣ ਜੇ ਤੁਸੀਂ ਕਿਹਾ ਮੈਂ ਲੁੱਟਿਆ ਨਹੀਂ ਮੈਂ ਨਹੀਂ ਲੁੱਟਿਆ ਮੈਂ ਮਿਹਨਤ ਨਾਲ ਕੰਮ ਕੀਤੀ ਆ ਮੈਂ ਇੱਥੇ ਤੱਕ ਪਹੁੰਚਿਆ ਮੈਂ ਹੁਣ ਦਲੀਪ ਸਿੰਘ ਆ ਤਾਂ ਥੈਂਕ ਯੂ ਤੇਰਾ ਬਹੁਤ ਤੁਸੀਂ ਗੱਲ ਜਿਹੜੀ ਸਪਿਲਡ ਮਿਲਕ ਆ ਹੁਣ ਮੈਂ ਉਹ ਡਬਲ ਲੈਣਾ ਫੀਮ ਦਾ ਵੀ ਮੈਂ ਹੋਰ ਰੋੜਾ ਲਾਉਣਾ ਪੈਗ ਵੀ ਲਾਉਣਾ ਆ ਤਾਂ ਹੁਣ ਮੈਂ ਥੈਂਕਸ ਗਿਵਿੰਗ ਵੀ ਲਾਉਣੀ ਥੈਂਕ ਯੂ ਤੁਹਾਡਾ ਬਹੁਤ There you go. Done, excuse.